हाँ जी, सत श्री अकाल जी साਰਿਆਂ ਨੂੰ। मैं वरुण लैंग्वेज अकैडमी सिडनी ਆਸਟ੍ਰੇਲੀਆ ਤੋਂ अपनी जलंधर गुरदासपुर एंड ਅੰਮ੍ਰਿਤਸਰ ब्रांच ਦੀ ਸਕਸੈਸ ਤੋਂ ਬਾਅਦ ਅਸੀਂ ਲੈ ਕੇ ਆ ਰਹੇ ਆਪਣੀ ਫਸਟ ਬ੍ਰਾਂਚ ਹਰਿਆਣਾ ਵਿੱਚ। ਲੈਂਗੁਏਜ ਅਕੈਡਮੀ ਆ ਰਿਹਾ ਸਿਰਸਾ ਹਰਿਆਣਾ ਵਿੱਚ ਐਂਡ ਆਫ ਨਵੰਬਰ। ਜੋ ਸਟਰਕਚਰ ਸਾਡੀ ਦੂਜੀਆਂ ਬ੍ਰਾਂਚਾਂ 'ਚ ਹੈ, ਜੋ ਟੈਂਪਲੇਟਸ, ਜੋ ਸਟ੍ਰੈਟਜੀਜ਼, ਜੋ ਮੌਕ ਟੈਸਟ ਲੈਬਸ ਐਂਡ ਐਗਜ਼ਾਮ ਰੂਮਸ ਅਸੀਂ ਦੂਸਰੀ ਕੈਂਪਸ ਵਿੱਚ ਰੱਖਿਆ, ਜਿਹਦੇ ਕਰਕੇ ਬਹੁਤ ਸਾਰੇ ਸਟੂਡੈਂਟਸ ਦਾ ਫਸਟ ਅਟੈਂਪਟ ਸਕੋਰ ਆਉਂਦਾ ਹੈ। ਸੇਮ ਇਨਵਾਇਰਮੈਂਟ ਅਸੀਂ ਲੈ ਕੇ ਆਵਾਂਗੇ ਸਿਰਸਾ ਵਿੱਚ, ਸੋ ਦੈਟ ਉੱਥੇ ਵੀ ਹਰ ਇੱਕ ਸਟੂਡੈਂਟ ਦਾ ਫਸਟ ਅਟੈਂਪਟ ਸਕੋਰ ਆਏ, ਬੱਚਾ ਟਾਈਮ ਐਂਡ ਪੈਸੇ ਵੇਸਟ ਨਾ ਕਰੇ। ਐਲਏ ਸਿਰਸਾ ਓਪਨਿੰਗ ਐਂਡ ਆਫ ਨਵੰਬਰ। ਮੈਂ ਵੀ ਸਿਰਸਾ ਬ੍ਰਾਂਚ ਹੀ ਹੋਊਂਗਾ, ਤੁਸੀਂ ਆ ਕੇ ਮਿਲ ਸਕਦੇ ਹੋ। ਐਂਡ ਆਈ ਵਿਲ ਮੇਕ ਸ਼ੋਰ you do not waste your time and money and you get your desired scores in the very first attempt. ਆਹ ਨੰਬਰ ਹੈ, ਆਹ ਐਡਰੈਸ ਹੈ, ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫਸਟ 50 ਸਟੂਡੈਂਟਸ ਸਪੈਸ਼ਲ ਡਿਸਕਾਊਂਟ ਫॉर ਫਸਟ 50 ਸਟੂਡੈਂਟਸ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਆਪਣਾ ਸਲੋਟ ਬੁੱਕ ਕਰ ਸਕਦੇ ਹੋ, ਆਪਣੀ ਕਲਾਸਿਸ ਵੀ ਸਟਾਰਟ ਕਰ ਸਕਦੇ ਹੋ। Everything you need from your mock test, from your portal, strategies and templates plus reading sessions you will get at LA Sirsa, and we'll make sure you get your desired scores in the very first attempt. Call and book your slot. I'll see you very soon.